सत श्री अकाल दोस्तों, स्वागत है एक होर वीडियो दे विच। आपां फिर चले हां अज श्री करतारपुर साहिब पाकिस्तान। मैं तीजी बारी जा रहा, अज मेरे नाल मेरा पूरा परिवार, मेरे भतीजे आ ये नाल चले आ, मेरा भरा भाबियां भी है। हुण आपां इस वीडियो दे विच सारी जानकारी तुहानूं फिर देवांगे। पहला मैं दो वीडियो पाईआं सी, जानकारी उहनां 'च वी सारी दित्ती सी, पर हुण की बदलाव आया, की अपडेट आई है, सारी आपां गल्लबात करांगे। वैसे तो पहला मैं सारी जानकारी दित्ती गई सी, पर कुछ आम गल्लां उहदे 'च रहि गईआं सी। मैं सोचा चलो इन्नियां कु गल्लां अपनी संगत नूं पता ही आ, पर कईआं नूं नहीं पता हुंदा। सब तो पहला तो आपां हुण खड़े हाँ डेरा बाबा नानक कोरीडोर, जिहड़ा बार्डर है जिथों आपां क्रॉस करना। डेरा बाबा नानक करतारपुर कोरीडोर मेरे पिछे अमृतसर तो 50 किलोमीटर की दूरी पर है डेरा बाबा नानक। अगर तुसीं पंजाब तो बाहरों आना तो ट्रेन या फ्लाइट लैके अमृतसर आओ, उदू अगे तुसीं टैक्सी बस लै सकते हैं। इधरली साइड मेरे कार पार्किंग है, पहला ये फ्री सी, हुण 50 रुपये ये लैन लग गए। अज धुंद ज़्यादा पई है, इस करके पूरा क्लीयर तो थोड़ा वीडियो दे विच नहीं दिसदा होना। करतारपुर जाने वास्ते रजिस्टर किवें करना है, मैं पहला वीडियो बना के दस्या होया, 15 दिन पहला तुसीं रजिस्टर करना है। आपकी मर्जी की कोई तरीक तुसीं लै सकते हैं, जिहड़ी तरीक तुसीं लई उस ते ही थोड़ा जाना पेगा। उस वीडियो का लिंक मैं इस वीडियो के डिस्क्रिप्शन के भी दे दूँगा, उत्थे भी तुसीं देख सकते हो। उस तो बिना स्क्रीन पर जिहड़ी वैबसाइट फ्लैश हो रही है, ये जाके तुसीं रजिस्टर करना। इंडियन इमीग्रेशन के बाहर आ किसान का बुत बनाया गया, लंगर छक दे विखाए गए आ। उस तो बिना आ शावर इन्होंने फुहारा जहा ये भी लाया सजावट वास्ते। आप चलते हैं अंदर। आ कोट कुड़ियां वाला पाई फिरदा है कुड़ियां। करतारपुर साहब जाने वास्ते तुहाडे कोले पासपोर्ट होना जरूरी है, हजे भी पासपोर्ट जरूरी है, चाहे कोई बच्चा होवे बड़ा होवे, जिन्हें भी जाना पासपोर्ट होना चाहिए। इस तो बिना हुण 2022 चल रहा, साल 23 चढ़न वाला है, करोना टैसट जरूरी है। RT-PCR टैसट तुसीं एक दिन पहला करवा के लैके आना। मेरे सामने इमीग्रेशन के अंदर सिक्योरिटी चैक है, इधर पोलियो दीआं बूंदां तुहानूं पियाईआं जांदियां, ते तुहाडा करोना टैसट है जिहड़ा वह चैक किया जाता। करोना टैसट हुण जरूरी है, चाहे तुहाडे वैक्सीन लगी है तां वी। इस तो बिना जिहड़ी $20 की फीस लगती है, वह अमेरिका के $20 तुसीं इंडिया तो ही वटा के लैके आओ, पाकिस्तान 'च महंगे पैणगे। सानू इमीग्रेशन वाले ने दस्या कि हुण पाकिस्तान तो मिट्टी, कोई पौधा, कोई फ्रूट कुछ नहीं लैके आ सकते, सिर्फ ड्राई फ्रूट दे विच भी खंजूर नहीं होनी चाहिए, बाकी तुसीं लैके आ सकते हैं, उस तो बिना होर कुछ नहीं लिया सकते। क्यों चलाउणा? मेरे सामने बार्डर है। बहुत सारे वीर स्टैंप बारे पूछ रहे थे, स्टैंप पासपोर्ट ते नहीं लगती, स्टैंप कित्थे लगती है, किवें? मैं अगे जाके वीडियो दे विच तुहानू प्रूफ दिखाउणा। पहुँच गए आप बार्डर ते, आ जीरो लाइन है इत्थे, कल्ला यही बार्डर है जूर पंगू अपना, जिथे जिन्ना टाइम मर्जी स्पेंड करो, कदे उधर जाओ इधर आओ, कोई रोक टोक नहीं। जिन्ने बारी मर्जी आप पाकिस्तान वाली साइड उठ जाइए, जिन्ने बारी मर्जी आप इंडियन वाली साइड उठ जाइए। मेरे पिछे अपना इंडिया, आ जीरो लाइन पाकिस्तान के गेट, चलते आप अगे। मसला कुर्सी धर्म बना के रख तलम बड़दारा रे, सब कंधा ढा के वेड़े नू एक सार कर। पिछली वीडियो दे विच एक वीर ने कमेंट करके पुछया सी कि मुस्लिम भी जा सकते हैं करतारपुर। वीरो इंडिया दे विच तुसी रहिंदे आ, किते भी रहिंदे आ, कोई भी तुहाडा धर्म है, तुसी करतारपुर जा सकते हैं, प्रोसैस सारिआं लई इक्को आ। पाकिस्तानी इमीग्रेशन दे बाहर पहुँच गए हैं, इत्थे तुहाडा करोना टैसट आ जिहड़ा चैक किया जाता है, तुसी इंडिया तो ही 24 घंटे के अंदर अंदर टैसट करवा के लैके आना। हुण आपां चले आ $20 की फीस जमा करवाउण। सामने बने आ काउंटर करंसी एक्सचेंज दे ते पैसे जमा कराउण वाले, पहला करंसी एक्सचेंज वाले आ, जे तुसीं कराउणी आ तां अगे $20 की फीस जमा हुंदी आ। आ वीर खुंडे लैके चले आ पाकिस्तान, कहिंदे अपना सभ्याचार है पाकिस्तान 'च दिखा के आउणा, किसे सिक्योरिटी ने नहीं रोकिआ इन्हां नूं। दोस्तों असीं 9 जणे आए सी, $20 लैके आए सी, पर साढ़े पाकिस्तानी जिहड़े ऑफिसर आ उह कहिंदे तुसीं इकट्ठे आउणे आ तां $100 इकट्ठा लिआया करो, ਉਹ ਨਾਲੇ ਤਾਂ ਆਪਾਂ ਨੂੰ ਸੌਖਾ, ਨਾਲੇ ਇੱਥੇ ਇਹਨਾਂ ਨੂੰ ਸੌਖਾ। ਚਲੋ ਠੀਕ ਹੈ ਵੀਰ ਜੀ, ਮਿਲਦੇ ਆ ਫਿਰ। ਸਤਿ ਸ਼੍ਰੀ ਅਕਾਲ, ਬਹੁਤ ਵਧੀਆ ਲੱਗਿਆ। ਓਕੇ ਵੀਰ ਜੀ, ਆ ਵੀਰ ਮਿਲੇ ਆਪਾਂ ਨੂੰ, ਕਿੱਥੋਂ ਆਏ ਵੀਰੇ ਤੁਸੀਂ? ਅਸੀਂ ਕਪੂਰਥਲੇ ਤੋਂ ਆਏ ਹਾਂ ਭਾਜੀ। ਵੀਡੀਓ ਦੇਖ ਕੇ ਆਏ ਸੀਗੇ? ਹਾਂ, ਮੈਂ ਤੁਹਾਡੀ ਵੀਡੀਓ ਦੇਖੀ ਸੀਗੀ, ਕਿਉਂਕਿ ਮੈਨੂੰ ਥੋੜ੍ਹੀ ਜਿਹੀ ਅਪਡੇਟ ਚਾਹੀਦੀ ਸੀ, ਗਾਈਡਲਾਈਨ ਚਾਹੀਦੀ ਸੀ ਵੀ ਹੁਣ ਜਾਣਾ ਪਾਕਿਸਤਾਨ ਤੇ ਉਹਦੇ ਵਾਸਤੇ ਕੁਝ ਪਤਾ ਲੱਗ ਜਾਵੇ, ਤਾਂ ਮੈਂ ਉਹ ਵੀਡੀਓ ਦੇਖੀ ਤੁਹਾਡੀ ਪਿਛਲੇ ਸਾਲ ਵਾਲੀ,
ਉਹਦੇ ਚੋਂ ਮੈਨੂੰ ਕਾਫੀ ਹੈਲਪ ਮਿਲੀ ਆ। ਇੱਕ ਥੋੜੀ ਜਿਹੀ ਉਹਦੇ ਵਿੱਚ ਰਹਿ ਗਿਆ ਸੀਗਾ ਕਿ RT-PCR ਦੀ ਰਿਪੋਰਟ ਨਹੀਂ ਅਸੀਂ ਕਰਾਈ ਸੀਗੀ, ਸਿਰਫ ਅਸੀਂ ਵੈਕਸੀਨ ਵਾਲਾ ਜਿਹੜਾ ਡਾਕੂਮੈਂਟ ਸੀ ਉਹ ਡਾਊਨਲੋਡ ਕਰਕੇ ਲਿਆਏ ਸੀ। ਹਾਂ ਉਹ ਪਿਛਲੇ ਸਾਲ ਚੱਲ ਰਿਹਾ ਸੀ, ਆਪਾਂ ਦੱਸ ਦਈਏ ਇਹਨਾਂ ਨੂੰ ਵੀ RT-PCR ਦੀ ਰਿਪੋਰਟ ਵੀ ਜ਼ਰੂਰ। ਹਾਂ ਹੁਣ ਜਦੋਂ ਤੁਸੀਂ ਆਉਣਾ ਤਾਂ RT-PCR ਜ਼ਰੂਰ ਕਰਵਾ ਕੇ ਲੈ ਕੇ ਆਉਣਾ, ਇੱਕ ਦਿਨ ਪਹਿਲਾਂ 24 ਘੰਟੇ ਦੇ ਅੰਦਰ ਹੋਣਾ ਚਾਹੀਦਾ। ਉਹ ਵੀਡੀਓ ਪਿਛਲੇ ਸਾਲ ਵਾਲੀ ਸੀ, ਉਦੋਂ ਲੋੜ ਨਹੀਂ। ਹਾਂ ਤਾਂ ਉਦੋਂ ਉਹਦੇ ਵਿੱਚ। ਚਲੋ ਫਿਰ ਮਿਲਦੇ ਆਂ। ਠੀਕ ਹੈ ਜੀ। ਮੇਰੇ ਸਾਹਮਣੇ ਆ ਪਾਕਿਸਤਾਨੀ ਇਮੀਗ੍ਰੇਸ਼ਨ, ਹੁਣ ਆਪਾਂ ਚੱਲ ਕੇ ਪਹਿਲਾਂ ਇਮੀਗ੍ਰੇਸ਼ਨ ਕਰਾਉਂਦੇ ਆ ਫਿਰ ਚੱਲਾਂਗੇ ਉਸ ਤੋਂ ਅੱਗੇ। ਇਹੀ ਇਮੀਗ੍ਰੇਸ਼ਨ ਆ ਜਿਹਦੇ ਆਪਾਂ ਕਾਊਂਟਰਾਂ 'ਤੇ ਖੜ੍ਹ ਕੇ ਵੀ ਵੀਡੀਓ ਬਣਾ ਸਕਦੇ ਹਾਂ। ਇੱਥੇ ਆਪਾਂ ਨੂੰ ਗਲਾਂ 'ਚ ਪਾਉਣ ਨੂੰ ਪੀਲੇ ਯਾਤਰੀ ਕਾਰਡ ਦਿੱਤੇ ਜਾਂਦੇ ਆ। ਇਮੀਗ੍ਰੇਸ਼ਨ ਆਪਣਾ ਹੋ ਗਿਆ, ਯਾਤਰੀ ਕਾਰਡ ਮਿਲ ਗਿਆ। ਮੈਂ ਤੀਜੀ ਵਾਰੀ ਆਇਆ ਪਰ ਪਿਆਰ ਸਤਿਕਾਰ ਵੈਲਕਮ ਇਸੇ ਤਰ੍ਹਾਂ ਹੀ ਹੋ ਰਿਹਾ, ਜਾਂ ਹੀ ਲੱਗਦਾ ਜਿਵੇਂ ਮੈਂ ਪਹਿਲੀ ਵਾਰੀ ਆਇਆ ਹੁੰਦਾ। 2019 'ਚ ਜਦੋਂ ਆਏ ਸੀ ਸਭ ਕੁਛ ਉਵੇਂ ਸੀ, ਹਲਕੇ ਫੁਲਕੇ ਰੂਲ ਜੇ ਚੇਂਜ ਹੋਏ ਆ, ਉਹ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਹੀ ਦੇਣੇ ਆ। ਜਿਹੜੀ ਸਟੈਂਪ ਦੀ ਗੱਲ ਆ, ਸਟੈਂਪ ਇੰਡੀਆ ਵੱਲੋਂ ਲੱਗਦੀ ਹੈ SETA ਫੋਰਮ 'ਤੇ ਜੋ ਆਪਾਂ ਇੰਡੀਆ ਤੋਂ ਲੈ ਕੇ ਆਉਂਦੇ ਹਾਂ, ਅਤੇ ਪਾਕਿਸਤਾਨ ਵੱਲੋਂ ਲੱਗਦੀ ਆ ਉਹ $20 ਦੀ ਫੀਸ ਜਿਹੜੀ ਭਰਦੇ ਹਾਂ ਉਸ ਸਲਿੱਪ 'ਤੇ ਲੱਗਦੀ ਹੈ, ਪਾਸਪੋਰਟ 'ਤੇ ਕਿਤੇ ਨਹੀਂ ਲੱਗਦੀ। ਹੁਣ ਸਾਹਮਣੇ ਖੜ੍ਹੀ ਆ ਆਪਣੀ ਬੱਸ, ਬੱਸ ਚੜ੍ਹ ਕੇ ਚੱਲਦੇ ਹਾਂ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ, 4 ਕਿਲੋਮੀਟਰ ਆ ਇੱਥੋਂ। ਪਹੁੰਚ ਗਏ ਆਪਾਂ ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ, ਸੰਗਤ ਬਹੁਤ ਜ਼ਿਆਦਾ ਅੱਜ ਸਾਡੇ ਨਾਲ, ਦੇਖ ਸਕਦੇ ਹੋ ਦਰਸ਼ਨੀ ਡਿਉੜੀ ਸਾਹਿਬ ਬੱਸ ਭਰ ਕੇ ਆਈ ਹੈ ਅਤੇ ਨਾਲ ਹੀ ਬੱਸ ਬਾਕੀ ਸੰਗਤ ਨੂੰ ਲੈਣ ਗਈ ਆ। ਚੰਗੀ ਗੱਲ ਆ, ਹੋਰ ਵੀ ਵੱਧ ਤੋਂ ਵੱਧ ਸੰਗਤ ਨੂੰ ਆਉਣਾ ਚਾਹੀਦਾ, ਬੜਾ ਵਧੀਆ। ਇੱਥੇ ਦਿਲ ਲੱਗਦਾ ਆ ਕਿ ਪੂਰਾ ਦਿਨ ਕਦੋਂ ਲੰਘ ਜਾਂਦਾ ਪਤਾ ਹੀ ਨਹੀਂ ਲੱਗਦਾ। ਐਂਟਰੀ ਕਰਦੇ ਹੀ ਸੱਜੇ ਹੱਥ ਆ ਸਾਈਡ 'ਤੇ ਬਣਿਆ ਜੋੜਾ ਘਰ, ਇੱਥੇ ਆਪਾਂ ਜੋੜੇ ਜਮ੍ਹਾਂ ਕਰਵਾ ਕੇ ਅੱਗੇ ਚੱਲਾਂਗੇ। ਆਉਂਦੇ ਹੀ ਆਜ ਇੰਡੀਆ ਤੋਂ ਜੇ ਤੁਸੀਂ ਲੰਗਰ ਵਾਸਤੇ ਕੋਈ ਰਾਸ਼ਨ ਲੈ ਕੇ ਆਉਣਾ ਤਾਂ ਇੱਥੇ ਜਮ੍ਹਾਂ ਕਰਾ ਸਕਦੇ ਹੋ। ਮੇਰੇ ਸਾਹਮਣੇ ਸ਼੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ। ਪਹਿਲਾਂ ਆਪਾਂ ਸਰੋਵਰ ਵੱਲ ਜਾਏਗੇ, ਨਾਲੇ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਦਿੰਦਾ। ਬਹੁਤ ਸਾਰੀ ਸੰਗਤ ਇਸ਼ਨਾਨ ਵੀ ਕਰ ਰਹੀ ਹੈ, ਸੋਹਣਾ ਬਣਾਇਆ ਹੋਇਆ ਇਹਨੂੰ ਵੀ। ਅਸੀਂ ਪਹਿਲਾਂ ਮਹਾਰਾਜ ਨੂੰ ਨਮਸਕਾਰ ਕਰ ਆਈਏ, ਮੱਥਾ ਟੇਕ ਆਈਏ, ਬਾਅਦ 'ਚ ਆਪਾਂ ਲੰਗਰ ਛਕਾਂਗੇ, ਨਾਲੇ ਬਾਕੀ ਸਾਰਾ ਏਰੀਆ ਸਾਰੀ ਇਨਫੋਰਮੇਸ਼ਨ ਅੱਗੇ ਵੀਡੀਓ ਦੇ ਵਿੱਚ ਦੇਵਾਂਗੇ। ਦਰਬਾਰ ਸਾਹਿਬ ਦੀ ਬਿਲਡਿੰਗ ਨੂੰ ਰੰਗ ਦਾ ਕੰਮ ਚੱਲੀ ਜਾਂਦਾ। ਪਹਿਲਾਂ ਸਾਰੀ ਬਿਲਡਿੰਗ ਇਹ ਚਿੱਟੀ ਸੀ, ਹੁਣ ਆਹ ਵਿੱਚ ਗੋਲਡ ਡਿਜ਼ਾਇਨ ਪਾਤਾ, ਇਹਦੀਆਂ ਕੰਨੀਆਂ 'ਤੇ ਗੋਲਡ ਰੰਗ ਕਰਤਾ। ਇਸ ਪਵਿੱਤਰ ਅਸਥਾਨ 'ਤੇ ਮੁਸਲਮਾਨ ਭਾਈਚਾਰੇ ਦੇ ਲੋਕਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਚਾਦਰ ਅਤੇ ਫੁੱਲਾਂ ਨੂੰ ਦਫਨ ਕੀਤਾ ਸੀ। ਹੁਣ ਚੱਲੇ ਹਾਂ ਆਪਾਂ ਅੰਦਰ ਦਰਬਾਰ ਸਾਹਿਬ ਦੇ। ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਦਰਬਾਰ ਸਾਹਿਬ ਦੀ ਦੂਸਰੀ ਮੰਜ਼ਿਲ ਉੱਪਰ ਹੈ, ਪੌੜੀਆਂ ਚੜ੍ਹ ਕੇ ਆਪਾਂ ਉੱਪਰ ਜਾ ਸਕਦੇ ਹਾਂ। ਦੋਸਤੋ ਆਪਾਂ ਗੁਰਦੁਆਰਾ ਕਰਤਾਰਪੁਰ ਸਾਹਿਬ ਖੜ੍ਹੇ ਹਾਂ, ਤੁਹਾਡੇ ਜਿਹੜੇ ਆਮ ਸਵਾਲ ਮੈਨੂੰ ਆਏ ਕਿ ਡਾਲਰ ਕਿੱਥੋਂ ਦੇ ਚਾਹੀਦੇ ਆ, $20 ਅਮੈਰੀਕਾ ਦੇ ਚਾਹੀਦੇ ਆ, ਫਿਰ ਕੁਝ ਵੀਰ ਪੁੱਛਦੇ ਸੀ ਬੱਚਿਆਂ ਦਾ ਵੀ ਪਾਸਪੋਰਟ ਚਾਹੀਦਾ, ਬੱਚਾ ਵੱਡਾ ਸਭ ਦਾ ਪਾਸਪੋਰਟ ਚਾਹੀਦਾ, ਪੁਲਿਸ ਵੈਰੀਫਿਕੇਸ਼ਨ ਨੂੰ ਵੀ ਪੁੱਛਦੇ ਸੀ, ਕਈ ਵੀਰ ਕਹਿੰਦੇ ਸਾਡੀ ਪੁਲਿਸ ਵੈਰੀਫਿਕੇਸ਼ਨ ਹੋਈ ਨਹੀਂ। ਮੈਂ 4 ਵਾਰ ਆਪਦਾ ਅਪਲਾਈ ਕੀਤਾ, ਹੋਰ ਬਹੁਤ ਸਾਰੀ ਸੰਗਤ ਦਾ ਕੀਤਾ, ਜਿੰਨਿਆਂ ਦਾ ਵੀ ਮੈਂ ਅਪਲਾਈ ਕੀਤਾ ਸਾਰਿਆਂ ਦੀ ਅਗਲੇ ਦਿਨ ਹੀ ਪੁਲਿਸ ਵੈਰੀਫਿਕੇਸ਼ਨ ਆ ਜਾਂਦੀ ਹੈ। ਅਗਰ ਕਿਸੇ ਕਾਰਨ ਤੁਹਾਡੀ ਨਹੀਂ ਆਈ ਜਾਂ ਤਾਂ ਇਹਨਾਂ ਦੀ ਹੈਲਪਲਾਈਨ 'ਤੇ ਕਾਲ ਕਰੋ ਜਾਂ ਆਪਣੇ ਨੇੜੇ ਦੇ ਪੁਲਿਸ ਸਟੇਸ਼ਨ 'ਚ ਕਾਲ ਕਰੋ। ਇੱਕ ਮੈਨੂੰ ਵੀਰ ਦਾ ਫੋਨ ਇਹ ਵੀ ਆਇਆ ਸੀ ਕਿ ਉਹ ਕਹਿੰਦਾ ਮੇਰੀ ਪੁਲਿਸ ਵੈਰੀਫਿਕੇਸ਼ਨ ਹੋਈ ਨਹੀਂ ਪਰ ਮੈਂ ਕਰਤਾਰਪੁਰ ਜਾਇਆ ਆ। ਹੋ ਸਕਦਾ ਕੁਛ ਕੇਸ ਇਹੋ ਜਿਹੇ ਵੀ ਹੁੰਦੇ ਹੋਣ। ਬਹੁਤ ਸਾਰੇ ਵੀਰ ਹਜੇ ਵੀ ਨਾਲ ਹੀ ਪੁੱਛੀ ਜਾਂਦੇ ਆ ਵੀ ਪਾਸਪੋਰਟ 'ਤੇ ਸਟੈਂਪ ਲੱਗਦੀ ਹੈ ਕਿ ਨਹੀਂ ਲੱਗਦੀ। ਦੋਸਤੋ ਸਟੈਂਪ ਨਹੀਂ ਲੱਗਦੀ, ਜੇ ਲੱਗ ਵੀ ਜਾਊ ਤਾਂ ਵੀ ਕੁਛ ਨਹੀਂ ਹੁੰਦਾ। ਉਹ ਸਾਰੀਆਂ ਪੁਰਾਣੀਆਂ ਗੱਲਾਂ ਤੁਰੀਆਂ ਆਉਂਦੀਆਂ ਕਿ ਜੇ ਤੁਸੀਂ ਪਾਕਿਸਤਾਨ ਜਾਇਆ ਇਹ ਕੈਨੇਡਾ ਅਮਰੀਕਾ ਨਹੀਂ ਜਾ ਸਕਦੇ, ਇਹੋ ਜਿਹੀ ਕੋਈ ਗੱਲ ਨਹੀਂ। ਵੈਸੇ ਵੀ ਜਦੋਂ ਆਪਾਂ ਬਾਬੇ ਦੇ ਦਰ 'ਤੇ ਜਾਣਾ ਕੈਨੇਡਾ ਅਮਰੀਕਾ ਦੀ ਟੈਨਸ਼ਨ ਨਹੀਂ ਰੱਖਣੀ, ਟੈਨਸ਼ਨ ਫਰੀ ਹੋ ਕੇ ਜਾਣਾ।
फिर भी मैं दस दिना कि पासपोर्ट से कोई स्टैंप नहीं लगती, तुहाडा पासपोर्ट स्कैन हुंदा इंडियन इमीग्रेशन ते पाकिस्तानी इमीग्रेशन कोल, तां तुहाडा रिकॉर्ड रहिंदा ही है कि तुसीं बार्डर क्रॉस कीता। वैसे कोई स्टैंप स्टूंप नहीं लगती, स्टैंप वाला कोई चक्कर ही नहीं है, जे लग भी जाऊ फिर की हुंदा, पर करतारपुर वास्ते बिल्कुल स्टैंप नहीं लगती। 15 दिन पहला अपलाई करना पैंदा इत्थे आउण वास्ते, 15 दिन तो बाद दी तुसीं जिहड़ी तरीक मर्जी लै लो, तुहाडी मर्जी है, जिहड़ी तुसीं तरीक लई उस तरीक नूं ही तुहानूं आउणा पैणा है। आए नहीं कि फिर किसी दिन अग्गा पिछा करके आ जाओगे, इह गल। हुण आपां पहलां लंगर छकण चले हां, बाद च बाकी दे दर्शन करदे हां। तुहानूं वी दिखाउणा मैं लंगर हाल, बहुत ही सोहणा साफ सुथरा बनाया गया। इधर काउंटर लगे आ, गोलक लगे आ, अगर तुसीं लंगर दी सेवा दे विच हिस्सा पाउणा तां पूरी साफ सफाई नाल सारा प्रबंध इत्थे कीता गया। सेवादार मेरे सारे वीर जिहड़े मैनूं पाकिस्तानी लगदे आ, बहुत ही वधिया ढंग नाल सेवा कर रहे आ। पाकिस्तान वाली संगत वी लंगर छक रही है, ते इंडिया वाले वी। मैं तुहानूं दिखाउणा प्रशादे दाल जिथे रखदे आ ना, उहनूं वी मच्छरदानी नाल कवर करके रखदे आ, तां कि कोई मक्खी मच्छर उहदे विच ना डिगे। आ जल दीआं बोतलां भर के रखियां, खूह दा जल है, तुसीं इस नूं इंडिया लैके आ सकते हो आपदी जरूरत दे हिसाब नाल। मेरे सामने किचन है, वीर चाह बना रहा, उधर दाल बन रही है, बहुत ही सोहना ते साफ सुथरा इन्हां दा किचन बनाया होया। अगे तुहानूं मैं प्रशादे बनदे दिखाउणा। आ बीबियां भैणां प्रशादियां दीआं सेवा कर रहियां, उधर तवी चढ़ी आ, प्रशादे बने हुए आ। अगर इंडिया तो आउण वाली संगत भी चाहे तां इत्थे प्रशादियां दी भांड्यां दी सेवा कर सकदे आ। आ वीर सारे मेरे नाल ही आए सीगे संगत च, ये सेवा कर रहे आ। आ साफ सफाई की जा रही है, तो बंदा साडा इन्हां दी सफाई वाली गड्डी ते चढ़ के बह के केले खा रहा। लंगर विच हिस्सा पाउणा तां सामने काउंटर लग्गिया, पैसे जमा करा के तुसीं रसीद लै सकदे आ। इस तों बिना इधर नाल ही गोलक भी लगे आ, इन्हां विच भी तुसीं माया पा सकदे आ, लंगर च हिस्सा पा सकदे आ। हुण मेरे सामने तुहानूं जो नज़र आ रहा वह खूह है, जिथों गुरु नानक देव जी अपने खेतों नूं पाणी लाउंदे सी। खूह के खब्बी साइड हुण इन्हां ने आ वड्डी सारी बिल्डिंग बना के ना, उहदे च काफ़ी वड्डा फिल्टर लाता। हुण खूह के सारे पानी नूं फिल्टर करके बोतलों च भर के रख देंदे आ, संगत नूं जरूरत होवे तां उह अपनी जरूरत के हिसाब नाल खूह का जिहड़ा जल है उह नाल लैके आ सकदे आ। बाबे दे खूह दे बिल्कुल नाल ही इन्हां ने आ एक बंब रख्या होया, जिस दे नाल लिख के लाया कि ये भारतीय फौज ने दरबार साहिब नूं नष्ट करन वास्ते सुट्टिया सी, पर बाबे दी कृपा नाल इत्थे कोई नुकसान नहीं होया। आ श्री साहिब लग्या होया, इत्थे ही इमरान खान पाकिस्तान के प्रधानमंत्री ने इस लांघे का उद्घाटन किया। इत्थे फोटो खिंचन वालों का वैसे काफ़ी रश हो जाता है, अगर तुसी फोटो खिचाउणी आ तां पाकिस्तानी इमीग्रेशन तो पहला भी ये श्री साहिब लग्या होया, उत्थे सिर्फ इंडियन नहीं हुंदे, रश नहीं हुंदा, तुसी उत्थे भी करवा सकते हैं। मेरे पिछे श्री साहिब लगाया गया, जो इमरान खान पाकिस्तान के प्रधानमंत्री ने उद्घाटन किया, इतने ही किया दरबार साहब तो थोड़ा अगे आके इनू लगया गया। मेरे सामने जो फुलां का खंडा बनाया गया वह इधर सारे बाबे नानक के खेत, आप उधर भी चल के आवेंगे। इन्हें बाबे नानक के खेत उन्होंने बाग इतें ही वह खेती करते सीगे। मेरे सामने अंगीठा साहिब, इत्थे तुसी खेतां दे विच दी तुर के तुहानूं आउणा पैंदा, इस जगह दे भी तुसी दर्शन कर लो, इत्थे आवो तां इधर भी जरूर आवो। जानदा जानदा वैरी कर विच सेदा तकला कट गया,
ਆ ਜਿਹੜਾ ਨਵਾਂ ਗੋਲਡ ਰੰਗ ਕੀਤਾ ਇਹ ਵੀ ਬਹੁਤ ਸੋਹਣਾ ਲੱਗਦਾ। ਦਰਬਾਰ ਸਾਹਿਬ ਦੀ ਬਿਲਡਿੰਗ ਪਹਿਲਾਂ ਸਿਰਫ ਵਾਈਟ ਸੀ ਚਿੱਟੀ, ਪਰ ਹੁਣ ਇਹ ਗੋਲਡ ਹੋਰ ਵੀ ਸੋਹਣਾ ਲੱਗਦਾ। ਗੁਰੂ ਘਰ ਦੇ ਆਪਾਂ ਪੂਰੀ ਤਰ੍ਹਾਂ ਦਰਸ਼ਨ ਕਰ ਲਏ, ਖੁੱਲ੍ਹਾ ਟਾਈਮ ਲਾਇਆ। ਇੱਥੇ ਪਾਕਿਸਤਾਨ ਦੇ ਜਿਹੜੀ ਸੰਗਤ ਆ ਉਹ ਦੁਪਹਿਰ ਤੋਂ ਬਾਅਦ ਆਉਣ ਲੱਗਦੀ ਆ। ਸੁਬਹਾ ਜਦੋਂ ਅਸੀਂ ਆਏ ਉਦੋਂ ਤਾਂ ਅਸੀਂ ਇਕੱਲੇ ਹੀ ਸੀਗੇ, ਇੰਡੀਅਨ ਵਾਲੇ ਸੀਗੇ, ਜਾਣੀ ਸਾਡੀ ਇੱਕ ਬੱਸ ਆਈ ਸੀਗੀ। ਉਸ ਤੋਂ ਬਾਅਦ ਇੰਡੀਆ ਵਾਲੀ ਹੋਰ ਸੰਗਤ ਵੀ ਆ ਗਈ ਅਤੇ ਹੁਣ ਪਾਕਿਸਤਾਨ ਵਾਲੀ ਬਹੁਤ ਸੰਗਤ ਆ ਗਈ ਆ। ਇੱਥੇ ਹੁਣ ਅਸੀਂ ਬੂਟ ਪਾ ਕੇ ਮਾਰਕੀਟ ਚੱਲਦੇ ਹਾਂ, ਜਿਹੜੀ ਇੱਥੇ ਮਾਰਕੀਟ ਬਣੀ ਹੋਈ ਆ। ਵੈਸੇ ਤਾਂ ਆਪਾਂ ਅੰਦਰੇ ਅੰਦਰ ਲੰਗਰ ਹਾਲ ਕੋਲ ਦੀ ਵੀ ਜਾ ਸਕਦੇ ਹਾਂ, ਪਰ ਰੋੜੇ ਰੋੜੇ ਉੱਧਰ ਜ਼ਿਆਦੇ ਆ, ਇਸ ਕਰਕੇ ਪੈਰਾਂ 'ਚ ਨਾ ਵੱਜਣ, ਕਿਉਂਕਿ ਮਾਰਕੀਟ ਗੁਰੂ ਘਰ ਤੋਂ ਬਾਹਰਲੀ ਸਾਈਡ ਹੈ। ਆਪਾਂ ਬੂਟ ਪਾ ਕੇ ਡਿਊਟੀ ਸਾਹਿਬ ਤੋਂ ਬਾਹਰ ਦੀ ਹੁੰਦੇ ਹੋਏ ਮਾਰਕੀਟ ਚੱਲਦੇ ਹਾਂ, ਦਿਖਾਉਂਦੇ ਹਾਂ ਉੱਥੇ ਕੀ ਕੁਛ ਖਰੀਦਣ ਵਾਲਾ ਅਤੇ ਕੀ ਕੁਛ ਖਾਣ ਪੀਣ ਵਾਲਾ। ਕੀ ਮੰਗਿਆ ਬਾਬਾ ਜੀ ਤੋਂ? ਰੋਟੀ। ਵੈਰੀ ਗੁੱਡ, ਰੋਟੀ ਵੀ ਮੰਗਣੀ ਚਾਹੀਦੀ ਹੈ। ਮੇਰੇ ਪਿੱਛੇ ਪਾਕਿਸਤਾਨੀ ਦਰਸ਼ਕ ਦੀ ਡਿਊਟੀ ਆ, ਇੱਧਰਲੇ ਪਾਸੇ ਦੀ ਪਾਕਿਸਤਾਨ ਵਾਲੀ ਜਿਹੜੀ ਸੰਗਤ ਆ ਉਹ ਐਂਟਰੀ ਕਰਦੀ ਹੈ। ਸਾਹਮਣੇ ਇਹਨਾਂ ਦੀ ਐਂਟਰੈਂਸ ਹੈ ਅਤੇ ਆਪਾਂ ਉਹ ਪਿਛਲੀ ਸਾਈਡ ਤੁਸੀਂ ਦੇਖਿਆ ਹੀ ਆ, ਉੱਧਰੋਂ ਐਂਟਰੀ ਕੀਤੀ ਸੀ। ਹੁਣ ਸਾਹਮਣੇ ਹੀ ਮਾਰਕੀਟ ਹੈ ਇਹਦੇ ਨਾਲ। ਆ ਜਵਾਕ ਤਾਂ ਆਪਣਾ ਅੱਜ ਸੈਲੀਬ੍ਰਿਟੀ ਬਣ ਗਿਆ, ਇੱਥੇ ਪੂਰਾ ਦਿਨ ਇਹਨੇ ਤਾਂ ਫੋਟੋ ਖਿਚਾ ਖਿਚਾਈ ਕੱਢਿਆ। ਪਾਕਿਸਤਾਨ ਤੋਂ ਆਉਣ ਵਾਲੀ ਸੰਗਤ ਨੇ ਬੜਾ ਪਿਆਰ ਦਿੱਤਾ ਇਹਨੂੰ, ਬਹੁਤ ਮੋਹ ਕੀਤਾ। ਪਾਕਿਸਤਾਨੀ ਇਸ ਮਾਰਕੀਟ ਦੇ ਵਿੱਚ ਹੈਂਡਮੇਡ ਬਹੁਤ ਸਾਰੀਆਂ ਚੀਜ਼ਾਂ, ਕੱਪੜੇ, ਕੁੜਤੇ, ਪਜਾਮੇ, ਸੂਟ, ਉਸ ਤੋਂ ਬਿਨਾਂ ਖਾਣ ਪੀਣ ਨੂੰ ਫਰੂਟ, ਗੋਲ ਗੱਪੇ ਜਾਂ ਹੋਰ ਥੋੜ੍ਹਾ ਬਹੁਤ ਫਾਸਟ ਫੂਡ ਸਾਰਾ ਕੁਛ ਇੱਥੇ ਮਿਲਦਾ। ਪਹਿਲਾਂ ਕਰੰਸੀ ਐਕਸਚੇਂਜ ਨੂੰ ਇੱਥੇ ਕਾਊਂਟਰ ਬਣੇ ਹੁੰਦੇ ਸੀ, ਪਰ ਹੁਣ ਉਹ ਬੰਦ ਹੈ। ਅਗਰ ਤੁਸੀਂ ਇੱਧਰ ਆਉਣਾ ਤਾਂ ਕਰੰਸੀ ਐਕਸਚੇਂਜ ਉੱਥੇ ਹੀ ਕਰਾਓ ਜਿੱਥੋਂ $20 ਦੀ ਫੀਸ ਜਮ੍ਹਾਂ ਕਰਾਈ ਸੀ, ਇੱਥੇ ਆ ਕੇ ਨਹੀਂ ਹੋਣੀ, ਪਹਿਲਾਂ ਇੱਥੇ ਹੋ ਜਾਂਦੀ ਸੀ। ਬਹੁਤ ਸਾਰੀ ਆਪਣੀ ਸੰਗਤ ਵੀ ਇੱਥੇ ਸ਼ੋਪਿੰਗ ਕਰ ਰਹੀ ਹੈ ਅਤੇ ਬਹੁਤ ਸਾਰੇ ਪਾਕਿਸਤਾਨੀ ਵੀ ਹੈਗੇ ਆ। ਅਤੇ ਹੁਣ ਦੁਪਹਿਰ ਦੇ 2:30 ਵੱਜ ਗਏ, ਪਾਕਿਸਤਾਨ ਵਾਲੀ ਸਾਈਡ ਤੋਂ ਕਾਫੀ ਸੰਗਤ ਆ ਗਈ, ਪੂਰਾ ਰੌਣਕ ਮੇਲਾ ਹੋ ਗਿਆ ਹੁਣ ਇਸ ਮਾਰਕੀਟ ਦੇ ਵਿੱਚ। ਆਪਾਂ ਵੀ ਦੇਖਦੇ ਹਾਂ, ਖਰੀਦਣਾ ਤਾਂ ਕੁਛ ਹੈ ਨਹੀਂ, ਤੁਰ ਫਿਰ ਕੇ ਗੇੜਾ ਦਿੰਦੇ ਹਾਂ। ਮਾਰਕੀਟ 'ਚੋਂ ਗੋਲ ਗੱਪੇ ਲਏ ਆਪਾਂ, ਹਾਂ ਪਾਕਿਸਤਾਨੀ 200 ਦੇ 12। ਵੀਰ ਜੀ ਹੋਰ ਠੀਕ ਠਾਕ? ਆਹ ਟੇਸਟ ਕਰੋ, ਚੰਗਾ ਜੀ, ਸ਼ੁਕਰ ਅਲਹਮਦੁਲਿਲਾ, ਤੁਸੀਂ ਸੁਣਾਓ? ਧੰਨਵਾਦ ਜੀ। ਕੀ ਚੀਜ਼ ਹੈ ਇਹ? ਇਹ ਅਖਰੋਟ ਦਾ ਹਲਵਾ ਵੀਰ ਜੀ। ਅਖਰੋਟ ਦਾ ਹਲਵਾ? ਹਲਵਾ ਇਹ ਚੀਜ਼ ਹੈ, ਉਹ ਨਹੀਂ ਹੁੰਦੀ ਹੈ ਜੀ ਕਿਹੜੀ? ਹਾਂਜੀ ਬਹੁਤ ਵਧੀਆ। ਹੁਣ ਜਿਹੜੇ ਡੱਬੇ ਨੂੰ ਹੱਥ ਲਾਓ ਉਹੀ ਖੋਲ੍ਹ ਕੇ ਖਵਾਈਏ, ਕਿਹੜਾ ਖਵਾਈਏ? ਕੀ ਰੇਟ ਹੈ ਵੀਰ ਜੀ? ਵੀਰ ਜੀ ਹੈਗਾ ਪਾਕਿਸਤਾਨੀ 400 ਰੁਪਏ ਦਾ ਅਖਰੋਟ ਵਾਲਾ, ਇਹ ਵੀ 400 ਰੁਪਏ ਦਾ। ਕਾਜੂ ਚ ਅਖਰੋਟ ਦਾ 800 ਰੁਪਏ ਦਾ। ਹਲਵਾ ਹਲਵਾ ਧੰਨਵਾਦ ਵੀਰ ਜੀ, ਬਹੁਤ ਬਹੁਤ। ਆਪਾਂ ਨੂੰ ਇੱਕ ਛੋਟਾ ਵੀਰ ਆਪਣਾ ਹੋਰ ਮਿਲਿਆ, ਇਹਨੇ ਵੀ ਸਬਸਕ੍ਰਾਈਬ ਕਰਕੇ ਰੱਖਿਆ। ਕੀ ਨਾਮ ਬੱਲੇ ਤੇਰਾ? ਗੌਰਵ। ਕਿੱਥੋਂ ਆ? ਤਾਂਦੇ ਤੋਂ। ਕਿਹੜੀ ਵੀਡੀਓ ਦੇਖੀ ਸੀ? ਪਟਨਾ ਵਾਲੀ। ਪਟਨਾ ਜਾ ਕੇ ਵੀ ਆਇਆ? ਹਾਂ। ਵੀਡੀਓ ਦੇਖ ਕੇ? ਤੇਰੀ ਫਿਲਮ ਭੇਜਣੀ ਬਾਹਰ ਕਹਿੰਦਾ। ਪਾਕਿਸਤਾਨੀ ਬੋਸਕੀ ਕਹਿੰਦੇ ਆ, ਠੀਕ ਆ। ਤੇ ਸਭ ਤੋਂ ਜ਼ਿਆਦਾ ਜਿਹੜਾ ਪਾਕਿਸਤਾਨ ਦਾ ਮਸ਼ਹੂਰ ਕੱਪੜਾ ਬੋਸਕੀ, ਹੁਣ ਤੁਹਾਨੂੰ ਦਿਖਾਵਾਂਗੇ ਪਾਕਿਸਤਾਨੀ ਪਲੱਛੀ, ਠੀਕ ਹੈ? ਕੀ ਪ੍ਰਾਈਸ ਵੀ ਦੱਸੋ ਨਾਲ? ਇਹ ਪ੍ਰਾਈਸ ਤੁਹਾਨੂੰ ਮਿਲੇਗਾ 2000 ਪਾਕਿਸਤਾਨੀ, ਠੀਕ ਹੈ? ਮੀਟਰ? ਹਾਂਜੀ, 4 ਮੀਟਰ ਨਹੀਂ, ਪੂਰਾ ਸੂਟ ਤੁਹਾਨੂੰ ਮਿਲੇਗਾ 4 ਮੀਟਰ। ਹਾਂਜੀ, ਵੱਡੇ ਪੰਨੇ ਦਾ ਦੇਖੋ, ਫੁੱਲ ਆ ਦੇਖੋ ਵੱਡੇ ਪੰਨੇ ਦਾ, ਠੀਕ ਹੈ ਜੀ। ਹੁਣ ਤੁਹਾਨੂੰ ਦਿਖਾਵਾਂਗੇ ਪਾਕਿਸਤਾਨੀ ਲੱਛੀ, ਇਹ ਦੇਖੋ ਸਭ ਤੋਂ ਜ਼ਿਆਦਾ ਫੇਮਸ, ਜਿਹੜੀ ਸਭ ਤੋਂ ਜ਼ਿਆਦਾ ਇੰਡੀਆ ਜਾਂਦੀ ਚੀਜ਼, ਠੀਕ ਹੈ? ਇੰਡੀਅਨ ਲੈ ਕੇ ਜਾਂਦੇ ਬਹੁਤ ਫਿਰ ਇਹਨੂੰ? ਹਾਂਜੀ, ਬਹੁਤ ਜ਼ਿਆਦਾ ਇਹਨੂੰ ਪਸੰਦ ਕੀਤਾ ਜਾਂਦਾ ਤੇ ਲਾਈਕ ਕੀਤਾ ਜਾਂਦਾ। ਆ ਨਾਲ ਬੋਟਮ ਆ ਜਾਏਗੀ, ਆ ਸ਼ਰਟ ਪੀਸ ਆ ਜਾਏਗਾ, ਠੀਕ ਹੈ? ਤੇ ਆ ਖੂਬਸੂਰਤ ਦੁਪੱਟਾ ਆ ਜਾਏਗਾ, ਠੀਕ ਹੈ? ਠੀਕ ਹੈ। ਤੇ ਬਹੁਤ ਜ਼ਿਆਦਾ ਇਹਨੂੰ ਲਾਈਕ ਕੀਤਾ ਜਾਂਦਾ। ਇਹਦਾ ਕੀ ਪ੍ਰਾਈਸ ਹੈ? ਹਾਂਜੀ, ਇਹਦਾ ਕੀ ਪ੍ਰਾਈਸ ਹੈ? ਇਹ 2200 ਰੁਪਏ ਦਾ ਹੈ, ਮਾਨ ਤਾਨ ਕਰਕੇ 2000 ਰੁਪਏ ਦਾ ਤੁਹਾਨੂੰ ਇੰਡੀਅਨ ਲੱਗ ਜਾਏਗਾ। ਪਾਕਿਸਤਾਨੀ 1400 ਰੁਪਿਆ, ਠੀਕ ਹੈ? ਇੰਡੀਆ ਮੈਂ ਬਣਤਾ 700 ਰੁਪਿਆ ਭਈਆ, 700 ਰੁਪਿਆ। ਆਪਾਂ ਮਾਰਕੀਟ ਚੋਂ ਫਰਿੱਜ ਮੈਗਨੇਟ ਲਿਆ, ਇਹ
ਇੰਡੀਅਨ 100 ਰੁਪਏ ਦਾ, ਪਾਕਿਸਤਾਨੀ 200 ਦਾ। ਹੁਣ ਆਪਾਂ ਚੱਲੇ ਹਾਂ ਮਾਰਕੀਟ 'ਚੋਂ ਵਾਪਸ, ਦੇਖ ਲਿਆ ਸਭ ਕੁਛ, ਦਰਸ਼ਨ ਕਰ ਲਏ, ਮਾਰਕੀਟ ਦਾ ਰੌਣਕ ਮੇਲਾ ਵੀ ਦੇਖ ਲਿਆ। ਵੈਸੇ ਇੰਡੀਅਨ ਕਰੰਸੀ ਚੇਂਜ ਕਰਾ ਕੇ ਲੈ ਕੇ ਆਇਓ, ਇੱਥੇ ਇੰਡੀਅਨ ਨਹੀਂ ਚੱਲਦੇ, ਪਰ ਹਰ ਮਸਲੇ ਦਾ ਹੱਲ ਆ, ਇੱਡੀ ਕਿੱਡੀ ਕੁ ਗੱਲ ਆ, ਜੇ ਨਹੀਂ ਲੈ ਕੇ ਆਉਂਗੇ ਤਾਂ ਵੀ ਸਰ ਜੋ ਕਿਉਂ ਵੀ ਮੁੰਡਿਓ, ਚੱਲੀਏ ਫਿਰ। ਚਲੋ ਸਾਹਮਣੇ ਖੜੀ ਆ ਆਪਣੀ ਬੱਸ, ਚੈਕਿੰਗ ਕਰਾ ਕੇ ਹੁਣ ਚੱਲਦੇ ਹਾਂ, ਉਦੋਂ ਬਾਅਦ ਇਮੀਗ੍ਰੇਸ਼ਨ ਹੋਣਾ, ਥੋੜ੍ਹੀ ਜਿਹੀ ਵੀਡੀਓ ਹੋਰ ਅੱਗੇ ਤੱਕ ਬਣਾਵਾਂਗੇ। ਆ ਬੇਬੇ ਬਾਪੂ ਮਿਲੇ ਆ ਲੁਧਿਆਣੇ ਤੋਂ, ਬਾਪੂ ਕਿਵੇਂ ਲੱਗਿਆ ਫਿਰ ਪਾਕਿਸਤਾਨ? ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ, ਦਰਸ਼ਨ ਮੇਲਾ ਵਧੀਆ ਹੋ ਗਿਆ, ਬਹੁਤ ਸੋਹਣਾ ਲੱਗਿਆ ਜੀ, ਮਾਣ ਸਤਿਕਾਰ ਪੂਰਾ ਮਿਲਿਆ, ਠੀਕ ਠਾਕ ਵਧੀਆ। ਚਲੋ ਠੀਕ ਹੈ ਜੀ, ਹੋ ਗਿਆ ਪਾਕਿਸਤਾਨ ਤੋਂ ਐਗਜ਼ਿਟ, ਪਾਕਿਸਤਾਨ ਇਮੀਗ੍ਰੇਸ਼ਨ ਮੇਰੇ ਪਿੱਛੇ ਰਹਿ ਗਿਆ। ਹੁਣ ਆਪਾਂ ਫਿਰ ਆਹ ਬੈਂਟਰੀ ਵਾਲੀ ਗੱਡੀ ਲੈ ਕੇ ਚੱਲਦੇ ਹਾਂ ਆਪਣੇ ਦੇਸ਼ ਇੰਡੀਆ ਵਾਪਸ। ਆ ਗਏ ਆਪਾਂ ਵਾਪਸ, ਇੰਡੀਅਨ ਇਮੀਗ੍ਰੇਸ਼ਨ ਵੀ ਹੋ ਗਿਆ। ਉਮੀਦ ਆ ਵੀਡੀਓ ਤੁਹਾਨੂੰ ਪਸੰਦ ਆਇਆ ਹੋਊ, ਹੋਰ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹਾਂ। ਇਸ ਵੀਡੀਓ ਦੇ ਵਿੱਚ ਇੰਨਾ ਹੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਸਤਿ ਸ਼੍ਰੀ ਅਕਾਲ।